Hi, welcome to my vlog. This is Zarar's third Dholki. Only one more left. Woo! DJ Nick, that's what it is. ਸਾਰੀ ਦੁਨੀਆ ਤੋਂ ਅੱਡ ਨੇ ਅਸਲਾ ਮੁੱਲ ਲਿਆ ਸਾਡੇ ਡੱਬ ਨੇ ਪੈਰਾਂ ਦੇ ਵਿੱਚ ਬਾਕੀ ਝਾਂਜਰ ਟੁੱਟੀ ਮੋਰਾ ਵਾਂਗੂ ਨਹੀਂ ਜਿੰਨੇ ਲਾਰਨ ਜੱਟ ਨੇ ਰੱਖੀ ਕਿਹੜਾ ਤੈਨੂੰ ਸਾਂਭੂ ਨਹੀਂ ਤੇਰੀਆਂ ਨੀਲੇ ਪਾਣੀ ਵਰਗੀਆਂ ਅੱਖਾਂ ਫੇਸ ਗਲਾ ਕੁੜੇ ਸਿੱਧਾ ਪੈਂਦਾ ਗੱਲ ਨੂੰ ਸਾਡਾ ਟੇਡਾ ਸਾਬਕਦਾ ਕੁੜੇ ਕਾਲੀ ਗੱਡੀ ਕਾਲਾ ਪਿਸਟਲ ਤੂੰ ਬਸ ਗੋਰੀ ਗੋਰੀ ਨੇ ਗੱਡੂ 320 ਦਾ ਅਸਲਾ ਤੂੰ ਪਿੱਤਲ ਦੀ ਗੋਲੀ ਏ ਮਿੱਠਾ ਕਿਵੇਂ ਸੁਭਾਅ ਹੋ ਜੂਗਾ ਖਾਂਦਾ ਚੋਂ ਬੱਚੀ ਨਹੀਂ ਇੱਕੋ ਮੁੱਦੇ ਵਿੱਚ ਮਤਾਉਂਦਾ ਗੱਲ ਕੋਈ ਨੁਕਤਾ ਚੀਨੀ ਨਹੀਂ ਕਰਨੀ ਦਾ ਵਾਲਾ ਕਰ ਤੇਰੀ ਯਾਰ ਤਾਂ ਕਰਨੀ ਨਾ ਸਾਡੀ ਸੁਣਦਾ ਪਹਿਚਾਨ ਤੇਰੀ ਮਾਂ ਦੀ ਚੇਨੇ ਆਈਆਂ ਲੀਨਾ ਸਾਡੇ ਸੈਂਟੀ ਵਾਲੀਆਂ Going? Hello? Is this playing? Is this playing? Is it going? Yeah, it is going. Hi. Only took me a minute, but I got it. There's Baji Zoya. Baji Zoya's pajama, her dupatta, and the top. I forgot what it's called in Urdu. There's Dholki. There is the light. There is the bud. There's me. Hi. Bye. Show the top.
ਜਨਾਨੀ ਖਲੋਚੀ ਤੇ ਪੰਜਾਬੀ अब बैठने की जगह है। Everybody say when the song is right?